بسم الله الرحمن الرحيم نادي علي المظهر الجايب تعيده من اللقاء الوائد كل هم وغم سير جليل ولاياتك يا علي يا علي يا علي أدركني في سبيل الله يا مولتي يا فاطمة وغسني يا مولتي يا فاطمة وغسني اللهم إني أسألك بحق آسيا بنت مزاحم أحسن في أزاء الحسين عليه الصلاة والسلام يا رب الحسين بحق الحسين شفي صدر الحسين بظهور الحجة القائم آل محمد صلوات نہیں جس میں درود آتا ہے بابا سے بلند صلوات پڑھو اگر تو سن ناراض نہ ہو تو تھوڑا جا با جماعت ہو جاؤ تھوڑا طاہر بھائی اگے آؤ ایک ہی قدم بس نعرہ تکبیر نعرہ رسالت نعرہ حیدری حسینیت یزیدیت اہل بیت دشمن تے لعانت خاندان زہرا تے بابا سے بلند صلوات اعوذ باللہ من الشیطان الرجیم بسم اللہ الرحیم صلوات الحمدللہ الذی نورا قلوبنا بالقاسم محمد صلوات اما بعد فقد قال الله تعالى في كتابه المجيد بسم الله الرحمن الرحيم المال والبنون زینۃ الحیاۃ الدنیا صلوات محبان اہل بیت صدا تو غیر صدا میرے بہت ہی واجب الاحترام سنی شیعہ صاحبان ریت صاحب الزمان توجہ ہے سر صاحبان دی زیادہ تے زحمت سماعت نہیں انتہائی مختصر جی نوکری مدینے دا شہر بس بات دا آغاز کریے کیڑا شہر بولو مدینے دا شہر عصمت و طہارت والا ویڑا مہربانی بھائی سین پاک بطول دی رحل وچ اللہ نے شرم و حیا دے قرآن نو نازل کیتا مہربانی کافی دن گزر گئے اشارہ تے میرا سمجھ گئے اس میں کی پڑھنا چاہنا ضروری نہیں جو ذاکر نام لوے ماشاءاللہ زیرک لوگ تشریف فرماؤ مالک سائیں صاحب دیئے صفحہ ازا وچھائے قبول فرمان اس بارگاہ دی تعمیر جنا حصہ پایا مالک ایک ایک دا حصہ قبول فرمان میں چار سال بعد سائیں جی دے حکم دا مطابق حاضر ہویا اے اسی انہاں دی دعا دے نال ذاکراں اج کونے کونے تے پڑھ رہے ہیں بس تسی توجہ کرو تھوڑا جا سبق سنائیے تے تھوڑا سلام کریے کافی دن گزر گئے نام نہ رکھیا گیا
ایک دن بی بی فرمایا بادشاہ کتنے دن ہو گئے نے اللہ مینوں بیٹی عطا کیتی ہے تے یا علی تسی بیٹی دا نام ہی نہیں رکھ رہے. فرمایا نا میں کیویں رکھاں یادگار محمد, میں علی دا دل چاہندا ہے میرے پیغمبر گئے نے سفر تے, میں علی چاہنا میرے پیغمبر سفر تو واپس آون او میری دھی دا نام رکھن, او میری بیٹی دا نام رکھن. قریب آئی ہے بابا جی, مالک تمہیں صحت تندرستی عطا فرمان. المختصر اللہ دی کل رحمت اپنی دھی دے ویڑے وچ آئی. علی بادشاہ نو پتہ لگا اللہ دی کل رحمت آ گئی ہے, ہن پڑھنا میں اشارہ کرنا ہے, زیرک بندے بیٹھے ہو سمجھنا تو صاحب ہے. رحلے بتول چ شرم و حیا دا قرآن لے کے علی نبوت والے ہتھاں تے قرآن رکھ کے فرمیندے نے بادشاہ اللہ منو بیٹی عطا کیتی ہے, میں علی دا دل چاہندا نام محمد آپ رکھاں. بولیا کرو مجلس حسین اجبا نا میری بیٹی دا. فضائل پڑھ رہا تھوڑا جی, بی بی دا فضائل پڑھنا چاہنا کیونکہ شریکت الحسین ہے نا. ٹھیک ہے جی, بسم اللہ سید مولا حسین تنوبا مالک بدر عباس نے مزید اچھا اضافہ فرما. توجہ ہے سر سے, بس تو سر ٹر دے آؤ میں تھوڑا سبق سنا وا. فرمیندے نے یا علی نا نہیں رکھیا. فرمیندے نے بادشاہ ہو سکتا ہے اللہ دی حجت بھی ہوئے نا میں علی رکھاں. فرمیندے نے جے علی نا نہیں نہ رکھیا تے پھر نا میں محمد بھی نہیں رکھنا, پیچھے رہ جے تیری مرضی دی بات ہے. فرمیندے نے ہن میری بیٹی دا نام اللہ آپ رکھنا ہے. کینوں سمجھ آئی ہے؟ ہن میری بیٹی دا نام بسم اللہ اللہ آپ رکھنا. جناب سید الملک آ گئے, بادشاہ اللہ دا سلام ہوے. تسی نہیں بولو گے میں لمبا پڑھاں گا, میرا گھر ہے. بسم اللہ کی اللہ حکم فرمایا ہے. فرمیندے نے بادشاہ اللہ نے تہاڈی بیٹی دا نام رکھیا ہے زین اب. میں فضائل پڑھ رہا ہوں, جذبات تے تھوڑا کنٹرول فرمانا پڑے. ممبر دی دنیا تے بہت کم اس بی بی دا فضائل پڑھیا گیا ہے. کی نام رکھیا گیا بولو؟ دو کلمیاں دا مجموعہ زین اب. باپ کی زینت, ملک صاحب باپ کی زین اب, باپ کی زینت. میرا علاقہ بیٹھیا ہوئے علاقے دا بندہ سمجھ کے نہ بولے, وہ دی مرضی ہے, لیکن ملک بولے ہی ہے نا جملے آتے. کتنی داد ہے, کتنی دعا ہے. لفظ ہے زینب. آدم علیہ السلام تو لے کے ہر باپ واسطے لالے موسیٰ علیہ اس دا بیٹا زینت ہے. اللہ دی کائنات چ واحد بی بی عالیہ جڑی بیٹی ہو کے باپ دی زینت. نہیں بولے کچھ بندے, نہیں بولے. ہائے داری بیٹی ہو کے باپ دی زینت. اچھا ایک تو ہوندا جو بیٹا ہووے نا, جو بیٹا سید ہے ہی کوئی نہیں, باپ دے سیرت و کردار دی وجہ تو زینت بن گئی منیا جا سکتا ہے. تو جس ویڑے چ پہلے حسن جیسا پتر ہو گئے, بولو اج مولا دا دن منا رہے ہو, جس ویڑے چ پہلے حسین جیسا پتر ہوے, ایدا مطلب ہے حالی ویڑے دی زینت نہیں پتراں دی موجودگی چ زینت ہے. کینوں سمجھ آئی ہے؟ مشکل تو نہیں میں پڑھ رہا بھائی. پتراں دی موجودگی چ زینت ہے. آئے ہائے کیا ہے زینت؟ تھوڑا سر چاہو تحفہ دینا جاؤں تم. کیا ہے زینت؟ میرے بعد بھی میں ہی پڑھنا ہے, اور پڑھی لکھی شخصیت ٹیچر بنا الحمد للہ, انہیں کو تائید کرواؤ. کیا ہے زینت؟ زینت دا مطلب ہے آراستگی, زیبائش, سجاوٹ. چلو سادہ ترجمہ کریے, جس کے ساتھ چیز کے حسن میں اضافہ ہو جائے. تھوڑے بولو بیٹے لیکن بولو صحیح بھائی. آہا چلو میں تھوڑی ہور توضیح شرح بیان کروں. اے ہاتھ ہے سائیں جی, معرفت والی گل ہے بدر بھائی. اے ہاتھ ہے, انگوٹھی آ گئی, انگوٹھی ہاتھ دی زینت بن گئی. ممبر پہلے بھی عزت و تکریم دا مالک ہے,
ਉੱਤੇ ਕਾਲਾ ਗੁਲਾਫ ਆ ਗਿਆ। ਗੁਲਾਫ ਮਿੰਬਰ ਦੀ ਬੋਲੋ ਜਿਹੜਾ ਬੋਲ ਸਕਦਾ ਸੀ। ਅੱਛਾ ਮੈਂ ਹੈਰਾਨ ਹਾਂ ਉਹ ਕਿਹੜੀ ਜ਼ੁਬਾਨ ਹੈ ਜਿਹੜੀ ਬਾਹਰ ਬੋਲਦੀ ਮਜਲਿਸ ਹੁਸੈਨ 'ਚ ਨਹੀਂ ਬੋਲਦੀ। ਉੱਥੇ ਬੋਲਿਆ ਕਰੋ ਜਿੱਥੇ ਬੋਲਣ ਦੇ ਨਾਲ ਇੱਜ਼ਤ ਵਧੇ। ਇਹਨਾਂ ਦੇ ਦਰਬਾਰ 'ਚ ਬੋਲਣਾ ਚਾਹੀਦਾ ਹੈ। ਔਰ ਇਹ ਦਾਊਦ ਅਲੀ ਆਉਣ ਨੂੰ ਦਾਦ ਨਹੀਂ, ਇਹ ਜ਼ਿਕਰ ਨੂੰ ਦਾਦ ਹੈ। ਮਿੰਬਰ ਪਹਿਲੇ ਵੀ ਇਜ਼ਮਤ ਦਾ ਮਾਲਿਕ ਹੈ, ਉੱਤੇ ਗੁਲਾਫ ਆ ਗਿਆ, ਇੱਜ਼ਤ ਤੋਂ ਤਕਰੀਮ ਦਾ ਪਹਿਲੇ ਵੀ ਮਾਲਿਕ, ਜ਼ੀਨਤ ਬਣ ਗਈ। ਲੈ ਹੁਣ ਬੰਦਾ ਬੋਲੇ ਉਹਦੀ ਮਰਜ਼ੀ ਬਾਤ, ਇਹ ਘਰ ਬੜਾ ਸੋਹਣਾ ਬਣ ਗਿਆ, ਉੱਤੇ ਅਲਮੇ ਅਬਾਸ ਆ ਗਿਆ। ਕਿਹਨੂੰ ਸਮਝ ਆਈ? ਆਹਾ ਬਿਸਮਿਲ੍ਲਾ ਸੈਯਦ, ਉੱਤੇ ਅਲਮੇ ਅਬਾਸ ਆ ਗਿਆ। ਸੈਯਦਾਦਾ ਗਾਰ ਅਲਮ ਜਿਹੜਾ ਗਾ, ਵੈਸੇ ਆਪਸ 'ਚ ਬੈਠੇ ਸਾਨੂੰ ਉਹ ਜੁੱਗੀ ਵੀ ਸੋਹਣੀ ਲੱਗਦੀ ਹੈ ਜਿਸ ਜੁੱਗੀ ਉੱਤੇ ਅਲਮੇ ਅਬਾਸ ਹੋਵੇ, ਇੰਝ ਹੀ ਨਾ। ਹਾਂ, ਉੱਤੇ ਅਲਮੇ ਅਬਾਸ ਆ ਗਿਆ, ਅਲਮ ਘਰ ਦੀ ਜ਼ੀਨਤ ਬਣ ਗਿਆ। ਕਰੀਬ ਆ ਵੀ ਹੈ ਬਾਈ, ਇਹਦਾ ਮਤਲਬ ਇਹ ਹੱਥ ਪਹਿਲੇ ਵੀ ਹੈ। ਇਹ ਇਜ਼ਾਫਾ ਕਿਉਂ ਹੋਇਆ? ਇਹਦਾ ਮਤਲਬ ਇਹ ਗੁੰਜਾਇਸ਼ ਆਈ। ਥੋੜ੍ਹੇ ਬੰਦੇ ਬੋਲੇ ਯਾਰ, ਹੁਣ ਮੈਂ ਟੁੱਟ ਕੇ ਤਾਂ ਨਹੀਂ ਨਾ ਜਨਾਬ ਨੂੰ ਸੁਣਾ ਕੇ ਜਾਣੇ, ਮੈਂ ਪੜ੍ਹੀ ਲਿਖੀ ਪੜ੍ਹਾਈ ਕਰ ਰਿਹਾ, ਤਵੱਜੋ ਮੈਂ ਪੂਰੀ ਕਰ। ਹਾਂ, ਮਿੰਬਰ ਪਹਿਲੇ ਵੀ ਹੈ, ਗੁਲਾਫ ਆਵਣ ਨਾਲ ਇੱਜ਼ਤ 'ਚ ਇਜ਼ਾਫਾ ਕਿਉਂ ਹੋਇਆ? ਗੁੰਜਾਇਸ਼ ਆਈ, ਘਰ ਬੜਾ ਸੋਹਣਾ ਬਣ ਗਿਆ। ਅਲਮੇ ਅਬਾਸ ਆਵਣ ਦੇ ਨਾਲ ਜ਼ੀਨਤ 'ਚ ਇਜ਼ਾਫਾ ਕਿਉਂ ਹੋਇਆ? ਗੁੰਜਾਇਸ਼। ਬੀਬੀ ਤੁਹਾਡੀ ਅਜ਼ਮਤ ਨੂੰ ਸਲਾਮ ਹੈ, ਤੁਸੀਂ ਜ਼ੀਨਤ ਤੋਂ ਸਲੀ ਦਿਓ ਜਿਸ ਅਲੀ 'ਚ ਅੱਲਾਹ ਕੋ ਗੁੰਜਾਇਸ਼ ਨਹੀਂ ਛੱਡੀ। ਅਜ਼ਮਤ ਲਿਲਾ ਆਹਾ ਹੁਣ ਠੀਕ ਹਾਏ ਦਰੇ ਤਵਜੋ ਹੈ ਸਰ ਸਾਹਿਬ, ਜਿਸ ਅਲੀ 'ਚ ਅੱਲਾਹ ਕੋ ਗੁੰਜਾਇਸ਼ ਨਹੀਂ ਛੱਡੀ। ਆਹਾ ਅਲਾਮਾ ਕਾਜ਼ਮ ਕਜ਼ਵੀਨੀ ਮਨਾ ਕੀਤਾ, ਉਹਨਾਂ ਆਖਿਆ ਬੀਬੀ ਦੀ ਤਰਬੀਅਤ ਦੇ ਬਾਰੇ ਜ਼ਿਕਰ ਨਹੀਂ ਕਰਨਾ। ਉਹਨਾਂ ਆਖਿਆ ਖਬਰਦਾਰ, ਬੀਬੀ ਦੀ ਤਰਬੀਅਤ ਦਾ ਜ਼ਿਕਰ ਨਹੀਂ ਕਰਨਾ। ਕਿਉਂ? ਬੀਬੀ ਦੀ ਤਰਬੀਅਤ ਦਾ ਜ਼ਿਕਰ ਕਰਨਾ ਇੰਝ ਹੀ ਜਿਵੇਂ ਛੁਪੇ ਉਹ ਹਜ਼ਾਨੇ ਦਾ ਜ਼ਿਕਰ ਕਰਨਾ। ਹਾਂ, ਇਹ ਗੋਦਿਆ ਬਤੂਲ ਦਾ ਅਸਰ ਹੈ, ਕਾਇਨਾਤ ਦੇ ਅਜ਼ੀਮ ਅਲਕਾਬਾਤ ਔਰ ਅਤਿਆਤ ਦੀ ਮਾਲਿਕ ਬਣ ਗਈ ਹੁਸੈਨ ਦੀ ਪਾਕ ਅੰਮਾ, ਹੁਸੈਨ ਦੀ ਪਾਕ ਬਹਿਣ। ਅਜ਼ੀਮ ਅਜ਼ੀਮ ਅਲਕਾਬਾਤ, ਮਲਕਾ ਏ ਸ਼ਰਮ ਹਯਾ, ਬੋਲੋ ਅਕੀਲਾ ਏ ਬਨੀ ਹਾਸ਼ਿਮ, ਸ਼ਰੀਕਤੁਲ ਹੁਸੈਨ। ਸਮਝ ਆਈ ਮੈਂ ਕੀ ਪੜ੍ਹ ਰਿਹਾ? ਸ਼ਰੀਕਤੁਲ, ਇੱਕ ਦਫ਼ਾ ਸਾਰੇ ਬੋਲੋ, ਤਿਲਾਵਤ ਕਰੋ, ਸ਼ਰੀਕਤੁਲ ਹੁਸੈਨ। ਥੋੜ੍ਹਾ ਲੱਕਬੇ ਮੂਸਾ ਅਲੈਹਿ ਸਲਾਮ, ਬਾਬਾ ਜੀ ਦਰਬਾਰ ਨਾ ਜਾਵਣ ਪਏ, ਕੁਰਾਨ ਪੜ੍ਹ ਰਿਹਾ। ਮੂਸਾ ਅਲੈਹਿ ਸਲਾਮ ਫਰਮਾਇਆ, ਮੂਸਾ ਜਾ ਦਰਬਾਰ 'ਚ। ਮਾਲਿਕਾ ਮੈਂ ਕਿਵੇਂ ਜਾਵਾਂ? ਉਹ ਫਿਰਾਉਨ ਦਾ ਦਰਬਾਰ ਹੈ, ਸਰਕਸ਼ ਹੈ, ਸਿਰ ਫਿਰੇ ਹੈ, ਉਸ ਮੈਨੂੰ ਨੁਕਸਾਨ ਪਹੁੰਚਾਇਆ। ਮੇਰਾ ਤਾਂ ਮਕਸਦ ਜਾਂਦਾ ਰਹਿਣਾ ਹੈ। ਮਾਲਿਕ ਅੱਲਾ, ਮੈਂ ਚਾਹੁੰਦਾ ਮੇਰੇ ਕੰਮ 'ਚ ਮੇਰੇ ਭਰਾ ਹਰੂਨ ਨੂੰ ਮੇਰੇ ਕੰਮ 'ਚ ਸ਼ਰੀਕ ਬਣਾ। ਥੋੜ੍ਹੇ ਬੰਦੇ ਬੋਲੇ ਹੋ ਬਾਈ, ਮੇਰੇ ਕੰਮ 'ਚ ਮੇਰੇ ਭਰਾ ਹਰੂਨ ਨੂੰ ਸ਼ਰੀਕ ਬਣਾ। ਮੈਂ ਕਰੀਬ ਆ ਗਿਆ, ਸ਼ਰੀਕ ਬਣਾ ਮੇਰੇ ਕੰਮ 'ਚ ਮੇਰੇ ਭਰਾ ਨੂੰ। ਕੁਰਾਨ ਪੜ੍ਹੋ, ਅੱਲਾ ਫਰਮਾਇਆ ਮੈਂ ਤੇਰੀ ਦੁਆ ਕਬੂਲ ਕੀਤੀ, ਤੇਰੇ ਕੰਮ 'ਚ ਮੈਂ ਸ਼ਰੀਕ ਬਣਾ ਦਿੱਤਾ। ਫਿਰ ਹੋਇਆ ਕਿ ਹੁਣ ਇਕੱਲੇ ਨਹੀਂ ਗਏ, ਹੁਣ ਨਾਲ ਮੂਸਾ ਅਲੈਹਿ ਸਲਾਮ ਦੇ ਨਾਲ ਹਰੂਨ ਵੀ ਗਏ ਨੇ। ਇਹਦਾ ਮਤਲਬ ਹੈ ਜਿਵੇਂ ਮੂਸਾ ਅਲੈਹਿ ਸਲਾਮ ਹਰੂਨ ਭਰਾ ਨੂੰ ਫਿਰਾਉਨ ਦੇ ਦਰਬਾਰ 'ਚ ਸ਼ਰੀਕ ਬਣਾ ਕੇ ਟੁਰੇ, ਅੱਖਾਂ ਨਾਲ ਮੈਂ ਇੰਜੇ ਪੜਿਆ, ਇਸੇ ਤਰ੍ਹਾਂ ਹੀ ਹੁਸੈਨ ਅਲੈਹਿ ਸਲਾਮ ਮਦੀਨੇ 'ਚ ਭੈਣ ਆਲੀਆ ਨੂੰ ਸ਼ਰੀਕ ਬਣਾ ਕੇ ਟੁਰੇ। ਮੂਸਾ ਚਾਹੁੰਦੇ ਆਣ ਮੇਰੇ ਜਾਵਣ ਦੇ ਬਾਅਦ ਮੇਰਾ ਮਕਸਦ ਜ਼ਿੰਦਾ ਰਹੇ, ਹੁਸੈਨ ਚਾਹੁੰਦੇ ਆਣ ਮੇਰੇ ਜਾਵਣ ਦੇ ਬਾਅਦ ਮੇਰਾ ਮਕਸਦ, ਬੋਲੋ ਮੂਸਾ ਚਾਹੁੰਦੇ ਆਣ ਮੇਰੇ ਜਾਵਣ ਦੇ ਬਾਅਦ ਮੇਰਾ ਮਕਸਦ ਦਫਨ ਨਾ ਹੋਵੇ, ਹੁਸੈਨ ਚਾਹੁੰਦੇ ਆਣ। ਫਿਰ ਇਹੀ ਤਾਂ ਵਜ੍ਹਾ ਨਾ, ਸ਼ਾਨ ਦਾ ਮੁਲਕ ਹੈ, ਕਮੀਨੇ ਦਾ ਦਰਬਾਰ ਹੈ, ਤਖਤ ਅਤੇ ਮਲਾਉਣ ਹੈ, ਸਾਹਮਣੇ ਬੀਬੀ ਪਾਕ ਆਲੀਆਂ ਨੇ, ਹੱਥ ਬੀਬੀ ਪਾਕ ਦੇ ਬੱਧੇ ਹੋਏ ਨੇ, ਜ਼ੁਬਾਨ ਬੀਬੀ ਦੀ ਹੈ, ਲਹਿਜਾ ਅਲੀ ਦਾ ਹੈ, ਮਕਸਦ ਹੁਸੈਨ ਦਾ ਹੈ। ਆਹਾ, ਮਕਸਦ ਹੁਸੈਨ ਦਾ ਹੈ। ਕੌਣ ਸਮਝੇ ਫਿਰ ਅਲੀ ਦੀ ਵਲੀਆ ਦੀ ਕੌਣ ਹੈ?
ਭਿਰਾ ਦੇ ਮਕਸਦ ਨੂੰ ਬਚਾਉਂਦਿਆਂ ਜ਼ਿੰਦਾ ਰੱਖਦਿਆਂ ਇਤਨੀ ਜ਼ਖਮੀ ਹੋ ਗਈ। ਬਲਕਿ ਮੈਂ ਮੌਲਾ ਦਾ ਇੱਕ ਫਰਮਾਨ ਕਿਬਲਾ ਪੜ੍ਹ ਦਿੰਦਾ, ਮੇਰੇ ਪੰਜਵੇਂ ਮਾਂ ਫਰਮਾਉਂਦੇ ਨੇ, ਕਰਬਲਾ ਅਗਰ ਜ਼ਿੰਦਾ ਹੈ ਤੇ ਕਰਬਲਾ ਦੀਨ ਅਗਰ ਜ਼ਿੰਦਾ ਹੈ ਕਰਬਲਾ ਦੀ ਵਜ੍ਹਾ ਤੋਂ। ਆਸਮਾਨ ਇਮਾਮਤ ਵਿਲਾਈ ਦੇ ਪੰਜਵੇਂ ਆਫਤਾਬ ਫਰਮਾਉਂਦੇ ਨੇ, ਕਰਬਲਾ ਅਗਰ ਜ਼ਿੰਦਾ ਹੈ ਤੇ ਮੇਰੀ ਦਾਦੀ ਆਲੀਆ ਦੀ ਵਜ੍ਹਾ ਤੋਂ। ਕੋਈ ਮਜਲਸ ਨਹੀਂ ਮਨਵਾਉਣੀ, ਇੱਕ ਵੈਣ ਕਰੀਏ ਮਿੰਬਰ ਭਿਰਾ ਨੂੰ ਦੇ, ਭਿਰਾ ਦੇ ਮਕਸਦ ਨੂੰ ਜ਼ਿੰਦਾ ਕਰਦਿਆਂ ਇਤਨੀ ਜ਼ਖਮੀ ਹੋ ਗਈ। ਜੇ ਸੋਹਣੀ ਹਾਏ ਕਰੇ ਨਾ ਤੇ ਤੇਰੀਆਂ ਝੋਲੀਆਂ ਦੇ ਹਵਾਲੇ ਮੋਹਰ ਵਾਲਾ ਵੈਣ ਕਰਾਂ, ਜਿਹੜਾ ਬੀਬੀ ਦੇ ਦਰਬਾਰ 'ਤੇ ਜਾ ਕੇ ਮੈਂ ਪਿੰਨੇ ਆਇਆ, ਉਹ ਮਿੱਟੀਆਂ ਤਾਂ ਬਹਿ ਕੇ ਰੋਵਣ ਵਾਲਾ ਕਿਤਨੀ ਹਾਏ ਕਰ ਸਕਦਾ, ਇਤਨੀ ਜ਼ਖਮੀ ਹੋ ਗਈ। ਨਾਮ ਜ਼ੈਨਬ ਆਈ, ਲਕਬ ਉਮਲ ਮੁਸਾਹਿਬ ਹੋ ਗਈ। ਕਈਆਂ ਨੂੰ ਤਾਂ ਸਮਝ ਆਈ ਹੈ ਮੈਂ ਕੀ ਪੜ੍ਹਿਆ ਹੈ। ਮੈਂ ਸਦਕੇ ਜਾਵਾਂ ਬਾਬਾ ਜੀ, ਮੈਂ ਹੈਰਾਨ ਹਾਂ, ਮੈਂ ਪੜ੍ਹਿਆ ਕੀ ਤੇ ਮੁਮਨਾ ਹਾਏ ਵੀ ਨਹੀਂ ਕੀਤੀ, ਮੈਂ ਪੜ੍ਹਿਆ ਉਮਲ ਮੁਸਾਹਿਬ। ਮੈਂ ਉਹ ਵਕਤ ਵੇਖ ਚੁੱਕਿਆ ਬਚਪਨ ਹੁੰਦਾ ਹੀ ਸਾਡਾ, ਇਸੇ ਬਾਰਗਾਹ ਵਿੱਚ ਅਸੀਂ ਮਜਲਸ ਸੁਣਦੇ ਆਏ ਤੇ ਲੋਕ ਟੱਕਰਾਂ ਮਾਰ ਕੇ ਰੋਂਦੇ ਆਏ। ਅੱਜ ਮਜਲਸਾਂ ਇਤਨੀਆਂ ਜ਼ਿਆਦਾ ਹੋ ਗਈਆਂ ਨੇ, ਇਹ ਗੱਲਾਂ ਸਾਡੇ ਦਿਲਾਂ 'ਤੇ ਅਸਰ ਕਿਉਂ ਨਹੀਂ ਕਰਦੀਆਂ? ਜੀ ਨਹੀਂ ਕਰਦੀਆਂ ਗੱਲਾਂ ਸਾਡੇ ਦਿਲਾਂ 'ਤੇ ਅਸਰ। ਮੈਂ ਪੜ੍ਹਿਆ ਉਮਲ ਮੁਸਾਹਿਬ ਤੇ ਲੋਕਾਂ ਹਾਏ ਨੇ ਕੀਤੀ, ਕਰ ਸਵਾਲ ਦਾਊਦ ਅਲੀ ਓਨ ਸਭ ਤੋਂ ਵੱਡਾ ਮੁਸਾਹਿਬ ਕੀ ਹੈ, ਕਮੀਨੇ ਦਾ ਦਰਬਾਰ ਅਤੇ ਅਲੀ ਦੀ ਸ਼ਰੀਫ ਧੀ ਦੀ ਪੇਸ਼ੀ। ਅਮੀਰ ਬੰਦਾ ਜੇ ਜਿਹਨੇ ਹੁਣ ਵੀ ਹਾਏ ਨਹੀਂ ਕੀਤੀ, ਕੋਈ ਸੈਯਦਜ਼ਾਦਾ ਮਾਫੀ ਦੇਵੇ, ਕੋਈ ਏਡੇ ਅਦਬ ਨਾਲ ਪੁੱਛਦਾ ਹੈ ਕਿੱਥੇ ਖਲੋਤੀ ਅਲੀ ਦੀ ਦੀ। ਅਦਬ ਹੀ ਪੜਾ, ਕੋਈ ਏਡੇ ਅਦਬ ਨਾਲ ਪੁੱਛਦਾ ਹੈ ਕਿੱਥੇ ਖਲੋਤੀ ਅਲੀ ਦੀ ਦੀ। ਥੋੜ੍ਹੀ ਜਿਹੀ ਆਵਾਜ਼ ਦੇਵੇ, ਮੇਰੀ ਮਦਦ ਕਰੇ, ਮੈਂ ਦੋ ਵੈਣ ਕਰਾਂ। ਬੜੇ ਅਦਬ ਨਾਲ ਪੁੱਛਦਾ ਹੈ, ਇੱਕ ਮਲਾਉਣ ਬੋਲ ਕੇ ਆਦਾ, ਉਹ ਜਿਹੜੀ ਚਿੱਟਿਆਂ ਵਾਲਾਂ ਦੀ ਬੀਬੀ ਨਹੀਂ, ਉਹਦੇ ਪਿੱਛੇ ਜਿਹੜੀ ਬੀਬੀ ਹੈ ਉਹ ਅਲੀ ਦੀ ਧੀ ਹੈ। ਆਏ ਤਾਂ ਸਾਰੇ ਰੋਵਣ ਵਾਸਤੇ, ਉਹ ਕਿਤਨੀ ਹਾਏ ਕਰ ਸਕਦੇ ਹੋ? ਫਰਮਿੰਦੇ ਨੇ, ਅੰਮਾ ਪਿੱਛੇ ਹਟ ਜਾ, ਦੀ ਨਹੀਂ ਬਚਦਾ। ਫਰਮਿੰਦੇ ਨੇ, ਯਾ ਮਾਂ ਨਾ ਆਖ ਧੀਆਂ ਪਿੱਛੇ ਹੋਵਣ ਦਾ ਨਾ ਆਖ। ਸੈਯਦ, ਮੈਂ ਇੱਕ ਆਲਮੇ ਦੀਨ ਤੋਂ ਜੁਮਲਾ ਸੁਣਿਆ, ਉਹਨਾਂ ਆਖਿਆ ਸੈਯਦ ਉਸ ਵਕਤ ਤੱਕ ਸ਼ਾਇਦ ਜੰਨਤ ਦੇ ਦਰਵਾਜ਼ੇ 'ਚੋਂ ਦਾਖਿਲ ਹੀ ਨਾ ਹੋਵੇ ਜਦ ਤੱਕ ਉਹ ਬੀਬੀ ਫਿਜ਼ਾ ਦਾ ਸ਼ੁਕਰੀਆ ਨਾ ਅਦਾ ਕਰੇ। ਕਿਉਂ? ਇਹ ਬੀਬੀ ਹੈ, ਲੋਕ ਤਾਂ ਬਾਬਾ ਜੀ ਜਿੰਦਿਆਂ ਨਾਲ ਵਫਾ ਨਹੀਂ ਕਰਦੇ, ਇਹ ਉਹ ਬੀਬੀ ਹੈ ਜਿਸ ਅਲੀ ਦੀ ਧੀਆਂ ਦੀਆਂ ਕਬਰਾਂ ਨਾਲ ਵਫਾ ਕੀਤੀ। ਪਰਮਿੰਦਰ ਨੇ, ਮੈਂ ਕਿਸੇ ਕਿਤਾਬ ਵਿੱਚ ਨਹੀਂ ਪੜ੍ਹਿਆ ਜੋ ਬੀਬੀ ਪਾਕ ਸਾਰੇ ਪਿੱਛੇ ਹੋਏ ਹੋਵਣ। ਜੀ ਮੈਂ ਨਹੀਂ ਪੜ੍ਹਿਆ, ਥੋੜ੍ਹਾ ਜਿਹਾ ਪਿੱਛੇ ਹੋਏ ਨੇ, ਮਾਫੀ ਦੇਵੇ, ਹੁਣ ਔਖਿਆਂ ਜੁਮਲਿਆਂ 'ਤੇ ਆ ਗਿਆ। ਬੀਬੀ ਪਾਕ ਥੋੜ੍ਹਾ ਜਿਹਾ ਸਾਹਮਣੇ ਹੋਏ, ਅਦੈ ਅਲੀ ਦੀ ਧੀ, ਕਿਤਨੇ ਸ਼ਹਿਰਾਂ 'ਚੋਂ ਆਏ ਹੋ? ਜਿਹੜਾ ਮਾਵਾਂ ਦੀਆਂ ਝੋਲੀਆਂ 'ਚੋਂ ਸਜਦਾ ਦੇ ਦੁੱਖ ਸੁਣਦਾ ਆਇਆ, ਕਿਤਨੇ ਸ਼ਹਿਰਾਂ 'ਚੋਂ ਆਏ ਹੋ? ਬੀਬੀ ਆਦੀ 36 ਕਿਤਨੇ ਫਿਰਾ ਮਾਰੇ ਗਏ? ਅਲੀ ਦੀ ਧੀ ਫਰਮਾਇਆ, ਮੇਰੇ 9 ਫਿਰਾ ਮਾਰੇ ਗਏ। ਅੱਛਾ ਬੀਬੀ, ਤਕਲੀਫ ਚੁੱਕੀ ਕਿੱਥੇ ਹੋਈ ਆ? ਮਾਤਮੀ ਨਾਲ ਗੱਲ ਹੈ, ਰੋ ਕੇ ਆਦੇ ਨੇ ਹੁਣ। ਭਾਈ ਬੜਾ ਹੀ ਅਮੀਰ ਬੰਦਾ ਜਿਹਨੂੰ ਸਮਝ ਵੀ ਆਉਂਦੀ, ਹਾਏ ਨਹੀਂ ਪਿਆ ਕਰਦਾ, ਥੋੜ੍ਹੇ ਬੰਦੇ ਹਾਏ ਕਰਦੇ, ਆਂਸੂ ਜਾਣੇ ਤੇ ਅਲੀ ਦੀ ਧੀ ਜਾਣੇ, ਬਿਸਮਿਲ੍ਲਾ ਕਰ ਅੱਲਾ ਖਵਾ ਲੱਖਾ। ਫਰਮਾਇਆ ਹੁਣ ਆਦਾ ਹੈ, ਆਦਾ 36 ਸ਼ਹਿਰਾਂ 'ਚੋਂ ਆਏ ਹੋ, 9 ਫਿਰਾ ਮਾਰੇ ਗਏ, ਤਕਲੀਫ ਹੁਣ ਕੀ ਹੋਈ ਹੈ? ਰੋ ਕੇ ਆਦੀਏ, ਜ਼ਾਲਿਮਾ ਮੈਂ ਤੇ ਕਦੀ ਬਾਬੇ ਦੇ ਨਾਲ ਨਹੀਂ ਸੀ ਬੋਲੀ। ਉਹ ਮੇਰਾ ਬਾਬਾ ਕਲਾਮ ਸੁਣਨ ਵਾਸਤੇ ਸਿੱਖਦਾ ਟੁਰ ਗਿਆ। ਮੈਂ ਸਦਕੇ ਜਾਵਾਂ, ਬਿਸਮਿਲ੍ਲਾ ਕਰਾਂ, ਮੈਂ ਸਦਕੇ ਜਾਵਾਂ, ਅੱਲਾ ਤੇਰੀ ਹਾਏ ਕਬੂਲ ਫਰਮਾਵੇ। ਭਲਾ ਹੋਵੇ ਜਿਹੜੇ ਐਡੀ ਸੋਹਣੀ ਹਾਏ ਪੇ ਕਰਦੇ ਹੋ, ਫਿਰ ਜਿੰਨਾ ਰੋਣਾ ਮੇਰੇ ਪਾਸੇ ਵੇਖੋ। ਬਾਬਾ ਜੀ ਇੱਕ ਵਾਰ ਮੇਰੇ ਪਾਸੇ ਵੇਖੋ, ਜਿਸ ਸ਼ਾਮ ਨੂੰ ਮੁਹਸਿਨ ਬਾਈ ਬਾਦਸ਼ਾਹ ਖੁੱਲਿਆਂ ਹੱਥਾਂ ਨਾਲ ਫਤਿਹ ਨਾ ਕਰ ਸਕੇ। ਸੋਚੋ ਮੈਂ ਪੜ੍ਹ ਕੀ ਰਿਹਾ ਯਾਰ,
ਇਹ ਨਾ ਵੇਖੋ ਕੌਣ ਪੜ੍ਹ ਰਿਹਾ, ਵੇਖੋ ਪੜ੍ਹ ਕੀ ਰਿਹਾ। ਜਿਸ ਸ਼ਾਮ ਨੂੰ ਬਾਦਸ਼ਾਹ ਖੁੱਲਿਆਂ ਹੱਥਾਂ ਨਾਲ ਫਤਿਹ ਨਾ ਕਰ ਸਕੇ, ਹੋ ਮੇਰੇ ਵਤਨ ਵਾਲਿਆ, ਉਸ ਸ਼ਾਮ ਨੂੰ ਵਲੀਦ ਦੀ ਨੇ। ਮੈਂ ਬੀਬੀ ਦਿਲ ਕਾ ਬਾਅਦ 'ਤੇ ਮਜਲਿਸ ਪੜ੍ਹੀਏ, ਫਿਰ ਨਾਲ ਲਕਬ ਲੈ ਲਿਆ ਫਾਤਹੇ ਸ਼ਾਹ, ਫਾਤਹੇ ਸ਼ਾਹ, ਫਾਤਹੇ ਸ਼ਾਹ ਦਾ ਲਕਬ ਲੈ ਕੇ ਅਲੀ ਦੀਦੀ ਵਾਪਸ ਮਦੀਨੇ ਆ ਗਈ। ਪਿਓ ਪੁੱਛੇ ਅਤੇ ਬਹਿਣ ਲੁਕਾਉਂਦੀ ਏ, ਹਾਏ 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 ਹਾਏ, ਵੀਰਾ ਪੁੱਛੇ ਤੇ ਆਦੀ ਮੈਂ ਠੀਕ ਹਾਂ, ਦੁੱਖ ਉਦੋਂ ਸੁਣਾਉਂਦੀ ਹੈ ਜਦੋਂ ਮਾਂ ਕੋਲ ਆਵੇ। ਉਹ ਜਿਹੜੇ ਦਹੀਆਂ ਦੇ ਬੈਠੇ ਹੋ, ਆਦੀ ਮਾਂ ਮੈਨਾਂ ਮੈਨੂੰ ਬੜਾ ਮਾਰਿਆ, ਉੱਥੇ ਆਈਏ ਜਿੱਥੇ ਮਾਂ ਜ਼ਹਰਾ ਦੀ ਕਬਰ ਆਈ, ਕਿਤਨੀ ਹਾਏ ਕਰ ਸਕਦੇ ਹੋ। ਅਦੀ ਅੰਮਾ ਮੈਂ ਕੀ ਦੱਸਾਂ, ਲੋਕਾਂ ਇਹਨਾਂ ਤੇਰਿਆਂ ਪੁੱਤਰਾਂ ਨੂੰ ਨਹੀਂ ਮਾਰਿਆ ਜਿਤਨਾ ਤੇਰੀ ਧੀ ਨੂੰ ਮਾਰਿਆ। ਫਿਰ 5 ਸਾਲ ਦੀ ਧੀ ਦਾ ਕਿਆਮ ਹੋਇਆ, ਨਾਨੇ ਦੇ ਦੀਨ ਦੇ ਤਹੱਫਜ਼ ਬਕਾ ਦੀ ਹਾਜ਼ਰ, ਓ ਮੇਰੇ ਵਤਨ ਵਾਲਿਆ ਸੈਯਦ ਹਾਏ ਕਰਿਆ। 5 ਸਾਲ ਸਈਦਾਂ ਦੇ ਘਰ 'ਚ ਕਿਸੇ ਚੁੱਲ੍ਹਾ ਬਲਦਾ ਨਹੀਂ ਵੇਖਿਆ। ਸਮਝ ਆਈ ਮੈਂ ਕੀ ਪੜ੍ਹਿਆ? 5 ਸਾਲ ਸਈਦਾਂ ਦੇ ਘਰ 'ਚ ਕਿਸੇ ਦੂਹ ਨਿਕਲਦਾ ਨਹੀਂ ਵੇਖਿਆ। ਕਿਤਨੀ ਆਏ ਕਰ ਸਕਦੇ ਹੋ, ਕੋਈ ਹੁਮਸ ਦਾ ਹਿੱਸਾ ਜਾਣਾ। ਇੱਕ ਬੀਬੀ ਰੋਜ਼ ਆ ਕੇ ਪੁੱਛਣਾ, ਅਲੀ ਦੀਦੀ ਕਿੱਥੇ ਤਕਲੀਫ ਚੌਕੀ ਹੋਈ ਏ, ਆਇਆ ਤੇਰਾ ਦਿਲ, ਤੇਰਾ ਦਿਲ ਜਿਹੜਾ ਗੋਸ਼ਤ ਦਾ ਦਿਲ ਨਾ ਹਾਏ ਤੇਰੀ ਹੋਏ ਕਿ ਕਿਤਨੀ ਹਾਏ ਕਰ ਸਕਦੇ ਹੋ। ਪੁੱਛਣ ਵਾਲੀ ਇੱਕ ਵਾਰੀ ਪੁੱਛਦੀ ਆਈ ਅਤੇ ਅਲੀ ਦੀਦੀ ਤਰੇ ਤਰੇ ਵਾਰੀ ਰੋ ਰੋ ਕੇ ਆਦੀ ਆਈ, ਹਾਏ ਸ਼ਾਮ, ਹਾਏ ਬਾਜ਼ਾਰ, ਹਾਏ ਦਰਬਾਰ। ਫਿਰ ਮਦੀਨਾ ਛੋੜ ਦਿੱਤਾ 5 ਸਾਲ ਬਾਅਦ, ਵੈਂਡ ਕਰੀਏ ਜਿੱਥੇ ਕਾਫਲ ਕਿਆਮ ਕਰਦੇ ਆਣ। ਸ਼ਾਮ ਦਾ ਇੱਕ ਮਕਾਮ ਹੈ ਦਮਿਸ਼ਕ, ਦਰਖਤ ਦੇ ਥੱਲੇ ਮੁਖਤਸਰ ਜਿਹਾ ਕਾਫਲਾ, ਸਈਦਜ਼ਾਦਾ ਮੁਖਤਸਰ ਜਿਹਾ ਕਾਫਲਾ। ਅਲੀ ਦੀਦੀ ਫਰਮਾਇਆ, ਭੈਣਾਂ ਨੂੰ ਬਿਰਾਵਾਂ ਦੀ ਨਿਸ਼ਾਨੀਆਂ ਬੜੀਆਂ ਪਿਆਰੀਆਂ ਹੁੰਦੀਆਂ ਨੇ, ਅੰਮਾ ਜੀ ਕਰਾਂ, ਅੰਮਾ ਅੰਮਾ ਇਹ ਜਿਹੜੇ ਸਾਹਮਣੇ ਦਰਖਤ ਨਜ਼ਰ ਆ ਰਹੇ ਨੇ, ਅੰਮਾ ਇਹਨਾਂ ਦਰਖਤਾਂ ਵਿੱਚੋਂ ਦਰਖਤ ਨਾ ਜਿਸ ਦਰਖਤ ਦੇ ਨਾਲ ਇਹਨਾਂ ਮੇਰੇ ਵੀਰ ਦੇ ਸਾਰਾ ਲਈ ਸਾਂਭ ਖੜੀ ਕੀਤੀ ਆਈ। ਜਿਹਨੂੰ ਸਮਝ ਆਈ ਉਸ ਬੰਦੇ ਦੀ ਹਾਏ ਨਿਕਲ ਗਈ ਹੈ, ਫਿਜ਼ਾ ਸਹਿਣ ਗਏ ਨੇ। ਪਰ ਮੈਂ ਅੰਮਾ ਵੇਖੋ ਤੁਸੀਂ, ਦਰਖਤ ਹੈ ਜਾਂ ਮੁਸਲਮਾਨਾਂ ਕੱਟ ਛੋੜਿਆ, ਆਏ ਤਾਂ ਸਾਰੇ ਰੋਵਣ ਵਾਸਤੇ, ਕਿਤਨੀ ਹਾਏ ਕਰ ਸਕਦੇ ਹੋ। ਬੇਟੀਆਂ ਤਾਂ ਬਹਿ ਕੇ ਰੋਵਣ ਵਾਲਾ ਦਰਖਤ ਦੇ ਕਰੀਬ ਆਏ ਨੇ ਅਤੇ ਵੇਖਿਆ ਕੀ ਹੈ, ਟਾਹਣੀਆਂ 'ਚ ਹੂਨ ਪਿਆ ਵਹਿੰਦਾ ਹੈ, ਟਾਹਣੀਆਂ 'ਚ ਹੂਨ ਵੇਖ ਕੇ ਫਿਜ਼ਾ ਸਹਿਣ ਦੀ ਡਹਾਂ ਨਿਕਲੀ ਹੈ। ਅਲੀ ਦੀਦੀ ਉਜੜ ਗਈ ਹੈ, ਆਓ ਬਿਰਾ ਦਾ ਜ਼ਿੰਦਾ ਮੋਜ਼ਾ ਵੇਖੋ, ਅੱਜ ਵੀ ਟਾਹਣੀਆਂ 'ਚ ਹੂਨ ਪਿਆ ਵਹਿੰਦਾ ਹੈ। ਸਦਕੇ ਜਾਵਾਂ, ਸਦਕੇ ਜਾਵਾਂ, ਅੱਜ ਵੀ ਟਾਹਣੀਆਂ 'ਚ ਹੂਨ ਪਿਆ ਵਹਿੰਦਾ ਹੈ। ਓ ਮੈਂ ਸਦਕੇ ਜਾਵਾਂ, ਜ਼ਖਮੀ ਤਲੀਆਂ ਦਾ ਆਸਰਾ ਲੈ ਕੇ ਮੇਰੇ ਪਾਸੇ ਵੇਖ। ਮੈਂ ਪੜ੍ਹ ਕੀ ਰਿਹਾ ਸ਼ਰੀਕਤ ਉਲ ਹੁਸੈਨ ਦਾ ਜ਼ਿਕਰ ਕਰ ਰਿਹਾ, ਮੇਰੇ ਪਾਸੇ ਵੇਖ ਬਿਸਮਿਲ੍ਲਾ। ਹਾਂ, ਜ਼ਖਮੀ ਤਲੀਆਂ ਦਾ ਆਸਰਾ ਲੈ ਕੇ ਅਲੀ ਦੀਦੀ ਤੁਰ ਪਈ ਹੈ। ਭੈਣਾਂ ਨੂੰ ਭੀਰਾਵਾਂ ਦੀ ਨਿਸ਼ਾਨੀਆਂ ਬੜੀਆਂ ਪਿਆਰੀਆਂ ਹੁੰਦੀਆਂ, ਕਦੀ 100 ਬੰਦਾ ਵੀ ਮੁਕਾਣੀ ਬਣ ਕੇ ਆਵੇ ਅਤੇ ਭੇਣ ਕਦੀ ਥੱਕੀ ਨਹੀਂ, ਇੱਕ ਇੱਕ ਦੇ ਗੱਲ ਲੱਗ ਕੇ ਰੋਂਦੀ ਹੈ, ਆਦੀ ਇਹ ਮੇਰਾ ਬੜਾ ਨਵਾਬ ਵੀ ਨਹੀਂ, ਕਰੀ ਇਨਸਾਫ ਜਿਹਦਾ ਹੋਵੇ ਹੀ ਨਵਾਬ। ਸਿੱਖਦੀ ਵਧੀ ਆਈ ਅਲੀ ਦੀਦੀ, ਮੈਂ ਭੀਰਾਂ ਨੂੰ ਰੋਵਾਂ, ਕੋਈ ਆਖੇ ਤੇਰੇ ਅਕਬਰ, ਤੇਰੇ ਕਾਸਿਮ, ਤੇਰੇ ਅਬਾਸ ਦੇ ਬੜੇ ਅਰਮਾਨ। ਦਰਖਤ ਦੇ ਕਰੀਬ ਆਏ ਨੇ, ਬਾਬਾ ਜੀ ਉਸਤਾਦ ਦੇ ਮੋਹਤਰਮ ਜੁਮਲਾ ਪੜ੍ਹਦੇ ਹੁੰਦੇ ਨੇ, ਟਾਹਣੀਆਂ ਨਹੀਂ ਮੁਕਾਣੀਆਂ ਸਮਝ ਕੇ ਹਾਂ ਨਾ ਲਾਇਆ। ਜੇ ਸੋਹਣੀ ਹਾਏ ਕਰੋ ਤਾਂ ਮੈਂ 2 ਵੈਣ ਕਰਾਂ, ਮੁਕਾਣ ਮੁਕਾਣੀ ਬੈਠੀ ਹੋ ਨਾ, ਹਾਂ 3 ਵੈਣ ਕੀ ਤਰ੍ਹਾਂ, ਪਹਿਲਾ ਵੈਣ ਕਰਕੇ ਅਦਰ ਵੀਰ ਹੁਸੈਨ ਪੱਖੀ ਪੇ ਮਰਦੇ ਅਤੇ ਬੀਣ ਅਜਾਂ ਜੀ ਦੀ, 2 ਵੈਣ ਕਰਕੇ ਅਦਰ ਵੀਰ ਹੁਸੈਨ ਦੁਆ ਮੰਗੋ, ਹੁਣ ਮੈਂ ਯਜ਼ੀਦ ਦਰਬਾਰ ਨਾ ਜਾਵਾਂ। ਪੱਥਰ ਬੰਦੇ ਨਾਲ ਗੱਲ ਨਹੀਂ, 3 ਵੈਣ ਸਈਦਜ਼ਾਦਾ ਮੁਕੰਮਲ ਨਾ ਹੀ ਹੋਇਆ। ਅੱਲਾ ਲਾਨਤ ਕਰੇ ਕੋ ਜ਼ੁਬੈਰ ਤਮੀਮੀ ਮਲਾਉ ਨਹੀਂ, ਮੈਨੂੰ ਮਾਫ਼ੀ ਦੇ ਵਿਆ, ਇਹਦੇ ਹੱਥ 'ਚ ਲੋਹੇ ਦਾ ਸਮਾਨ ਆਈ। ਅਗਰ ਇਜਾਜ਼ਤ ਦੇਵੇ ਤਾਂ ਇੰਜੇ ਪੜ੍ਹ ਦੇਵਾਂ ਜਿਵੇਂ ਹੈ,
ہو سکتا ہے کوئی نواں بندہ آیا ہوا مجلس وچ لے معافی ماتمی ہو معافی دے ویا ادے ہاتھ وچ لوہے دا بیل جائے اجرے رسالت سمجھ کے سلید دی دے پاک سر تے رکھیا سر تے آون دی دے رہی علی دی دی شام دی پتھریلی زمین تے جھڑ پئی فضا دیئے میں بھج پئیاں بی بی آدیئے میرے آون تو پہلا علی دی زخمی دی پتھراں تے جھڑ پئیے میں سہارا دے کے نبضاں تے ہاتھ رکھیا فضا دینے میں ویکھیا کی ہے انا للہ کر سکنا یار میں صدقے جاوا مدینہ نہیں شام آئی گھر نہیں زندہ نہیں پلنگ نہیں کلی نہیں فضا دینے میں اٹھارہ بیراما دی بہن نو پتھراں دا سمایا ہے بھلا ہوے سین فضا دا اپنے سر دی چادر لا کے آلیا دتی ہے وال کھول کے اس جات آئے نے جتھے موسنے تو ہی دو رسالت دے پتران رو کے آدھنے اما چادر کن گئی آئے فضا دی آواز آدھی ہے سجاد جل دیا سفران دی سنگتن بین مک گئی کیڑا بندہ جڑا نیت کی آیا ہوئے تے آئے نہیں کردا پتھر بند نال گل نہیں او جوانوں میں ہی پڑیا سجاد اس جات آئے نے جتھے موسنے تو ہی دو رسالت پتھراں تے پیان ماں دا سر اپنی جھولی چ رکھیا ہے سیدوں معافی دے وی آئے پہلا وین کر کے آدنے اللہ ہن راضی ہیں او لال موسیٰ علیہ زندگی دی ذاکر ایک پاسے میرے چوتھے امام دا دکھا وین ایک پاسے او میں ایویں پڑھیا ہے میرے امام نے ماں دا سارے ایویں چاہیا ہے جیویں قاری قرآن نو چیندا ہے آسمان دے پاسے ویکھ یاد نے میرے اللہ سجاد اج یتیم ہو گیا ہے ایو میری مائی ایو میرا بابا صدقے جاواں صدقے جاواں مگی میرے حصے دی پڑھائی دو منٹ دی پڑھائی رہ گئی ہے غسل غسل پڑھن والیاں پڑھیا ہے لکھن والیاں لکھیا ہے میں امتیاں میں کدی سیدزادیاں دے غسل نہیں پڑھے کیویں کنایا تن گزراں لکڑیاں دا نور میں ہلاکاں تطہیر دے پردے آکھاں یا بے کوثر دا پانی آکھاں او میرے وطن والیا میں ایویں پڑھیا ہے ترے وار فضا منہ تے پانی پاون دا ارادہ کیتا ہے آلیا دا میت حل ویندا ہے آواز آندا ہے ماں میرے منہ تے پانی نہ پا میں تسے دی بہن صدقے جاواں صدقے جاواں آواز آندے میرے منگ دے مک گئے میں اس گھر دی ماں صدقے جاواں غسل ہی ہو گیا ہن کفن دی واری آئی دی امیر دی ہوے غریب دی ہوے ساڈے معاشرے وچ قانون ہے کفن پیکا ہوندا ہے بولو کفر پیکا ہوندا لیکن شریعت وچ زوجہ دا کفن شوہر دی ذمہ داری ہے لیکن ساڈے ایشیا دا قانون ہے کنا نال سنیا ہے لوگا دن جلدی نہ کریا ہے اساں کفن لے کے بھج پے ہاں او میرے وطن والیا شام دا جنگل آئی اللہ جانے سجاد کیڈا وڈا غریب ہو گیا ہے فضا پردے چو پانچ وار ہاتھ ودایا ہے رو کے آدن سجاد پے کے او مینو کفن دے منہ دے بھار باقی دا بابا جھڑدا ہے رو کے آدا یما انتظار کرو اٹھارہ بھراواں دی بہن آواز آندا ہے متائیں دا غازی آندا ہووے متائیں دا حنفیا آخری وین میں صدقے ہواں کوئی نہیں آیا
ਆਪਣੀਆਂ ਬਾਹ ਲਹਾਈਏ ਇੰਜ ਦਾਦੀ ਦੀਆਂ ਹੱਥਾਂ ਤਰਾ ਕੇ ਆਦਨ ਦਾਦੇ ਮੇਰੀ ਮਾਂ ਨੂੰ ਆਖੇ ਤੂੰ ਅਮੀਰ ਦਿੱਤੀ ਹੈ ਮੈਂ ਗਰੀਬ ਦਾ ਪੁੱਤਰ ਹਾਂ ਮੇਰੀ ਗੁਰਬਤ ਦੀ ਸ਼ਿਕਾਇਤ ਮੇਰੇ ਬਾਬੇ ਦੇ ਅੱਗੇ ਨਾ ਕਰੇ ਉਹ ਮੇਰੇ ਵਤਨ ਵਾਲਿਆ ਗੁੱਸਲ ਹੀ ਹੋ ਗਿਆ ਕਫਨ ਹੀ ਹੋ ਗਿਆ ਗਰੀਬ ਤੋਂ ਗਰੀਬ ਵੀ ਬੰਦਾ ਮਰ ਜਾਵੇ ਚਾਵਣ ਵਾਲੇ ਕਿਤਨੇ ਆਉਂਦੇ ਨੇ ਬੋਲੋ ਬੋਲੋ ਕਿਤਨੇ ਮਾਤਮੀ ਨਾਲ ਗੱਲ ਹੈ ਬੋਲੋ ਕਿਤਨੇ ਆਉਂਦੇ ਨੇ ਚਾਰ ਅੱਲਾ ਜਾਣੇ ਕਿੱਡੇ ਕੋ ਵੱਡੇ ਗੁਰਬਤ ਆਏ ਰੱਬ ਜਾਣੇ ਸੱਜਾਦ ਨੂੰ ਕਿਹੜਾ ਹਾਲ ਆਇਆ ਹੈ ਸੱਜਾਦ ਦੀਆਂ ਅੱਖਾਂ ਨਹੀਂ ਸਾਵਣ ਦੇ ਬੱਦਲ ਬਣ ਗਏ ਫਿਜ਼ਾ ਦੀ ਆਵਾਜ਼ ਆਉਂਦੀ ਹੈ ਸੱਜਾਦ ਹੁਣ ਕਿਉਂ ਰੋਂਦਾ ਹੈ ਅੰਮਾ ਮਈਤ ਨੂੰ ਚਾਵਣ ਵਾਸਤੇ ਕੰਮ ਅਜ਼ ਕੰਮ ਚਾਰ ਆਉਂਦੇ ਨੇ ਅੰਮਾ ਚਾਰ ਨਾ ਆਉਣ ਕੰਮ ਅਜ਼ ਕੰਮ ਦੋ ਆਉਂਦੇ ਨੇ ਅੰਮਾ ਤੁਸਾਂ ਜ਼ਈ ਮੇਰੇ ਬਾਕਿਰ ਦਾ ਸਨ ਛੋਟਾ ਹੈ ਬੰਦਾ ਕਿਹੜਾ ਜਿਹੜਾ ਨੀਰ ਕੇ ਆਇਆ ਹੋਵੇ ਤੇ ਹਾਏ ਨਹੀਂ ਕਰਦਾ ਉਹ ਮਿੱਟੀਆਂ ਤਬਾਏ ਕਰੋ ਮਨਾਲਾ ਭਾਵੇਂ ਬੁੱਢੜੀ ਆਈ ਤਲੀਆਂ ਟੇਕ ਉੱਠੀਏ ਰੋ ਕੇ ਆਦੀਏ ਰਾਤ ਬੰਦ ਕਾਰ ਅਗਲੇ ਪਾਵੇ ਪਿਓ ਤੇ ਪੁੱਤਰ ਚਾਓ ਪਿਛਲੇ ਮੈਂ ਫਿਜ਼ਾ ਚ ਦੀਆਂ ਉਹ ਜਵਾਨੋ ਪਹਿਲੀ ਨੂਰ ਦੀਆਂ ਮਾਰੀ ਲੈ ਆਈਏ ਆਵਾਜ਼ ਆਉਂਦਾ ਹੈ ਮੈਂ ਦਾ ਨਾਨਾ ਮੁਹੰਮਦ ਆ ਗਿਆ ਆਵਾਜ਼ ਆਉਂਦਾ ਮੈਂ ਅਲੀ ਆ ਗਿਆ ਵਾਤ ਆਵਾਜ਼ ਆਉਂਦਾ ਮੈਂ ਹਸਨ ਆ ਗਿਆ ਵਾਤ ਆਵਾਜ਼ ਆਇਆ ਪਹਿਲੇ ਆਵਣ ਵਾਲੇ ਅਮੀਰ ਆਏ ਮੈਂ ਕਰਬਲਾ ਦਾ ਗਰੀਬ ਆ ਗਿਆ ਗਰੀਬ ਦਾ ਨਾਮ ਆਇਆ ਆਲੀਆ ਦਾ ਮਈਤ ਹਲ ਗਏ ਆਏ ਆਵਾਜ਼ ਆਉਂਦਾ ਅੱਲਾ ਦਾ ਨਾ ਏ ਮੇਰੀ ਮਈਤ ਇੰਨਾ ਗੁਨਾਹ ਦੇਵੇ ਸੱਜਾਦ ਇਹਨਾਂ ਨੂੰ ਪੁੱਛੋ ਸਾਰੇ ਜਵਾਇਓ ਕਿਉਂ ਨਹੀਂ ਆਇਆ ਹੋ ਸੋਹਣੇ ਮੌਤ ਮੇਡੀ ਓ ਮਾਇਓ ਮਲ ਬਨੀਨ ਦਲਾਲੇ ਰੋ ਰੋ ਕੇ ਪਿਆ ਦਿਆਣ ਮਜਬੂਰੀ ਹੈਸੇ ਹੋ ਯਾਰਾਂ ਜੀ ਥੀ ਗੇ ਹੋ ਪਰਦੇਸਣ ਭੈਣ ਦੇ ਨਾਲੇ ਜਿਨ੍ਹਾਂ ਦੀਆਂ ਛੱਤਾਂ ਤੇ ਅਲਮੇ ਅਬਾਸ ਆਵਾਜ਼ ਆਏ ਹੋ ਮੈਂ ਆ ਗਿਆ ਲਜਪਾਲ ਦੀਦੀ ਲਜਪਾਲੇ ਰੋ ਰੋ ਕੇ ਪਿਆ ਦਿਆਣ ਮੇਰੇ ਬਾਜ਼ੂ ਕੋਈ ਨਹੀਂ